ਦੁਨੀਆ ਦੇ ਕਿੰਨੇ ਰੂਪ ਕਿੰਨੇ ਸ਼ਹਿਰ, ਕਿਤੇ ਚੰਨ ਕਿਤੇ ਤਾਰੇ, ਕਿਤੇ ਚੜ੍ਹਦੀ ਦੁਪਹਿਰ, ਕਿਤੇ ਬੱਦਲਾਂ ਦਾ ਘੇਰਾ ਨਾਲੇ ਪਾਣੀਆਂ ਦੀ ਲੈ। ਬੰਦੇ ਇੱਕੋ ਜਿਹੇ ਨਾ ਵੀ ਕਿਤੇ ਪਿਆਰ ਕਿਤੇ ਵੈਰ। ਤੂੰ ਮੇਰੇ ਕੋਲ ਅੱਖੀਆਂ ਤੋਂ ਪੈਰ ਛੱਲਾ ਟੁਰ ਪਿਆ ਗੱਲਾਂ ਕਰੇ ਖੁਦ ਨਾਲ ਗੱਲਾਂ ਕਰੇ। ਜੇ ਵਸਦਾ ਏ ਰੱਬ ਵਿੱਚ ਮੇਰੇ ਉਹਨੂੰ ਆਖਾਂ ਸਾਰੇ ਜੱਗ ਦਾ ਉਹ ਭਲਾ ਕਰੇ।